ਸਤਿਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਹੀਟ 855 ਤੇ। ਬਾਕੀ ਬਈ ਗੰਨੇ ਵੱਲ ਆਏ ਤੇ ਮਤਲਬ ਇੱਧਰ ਹਛਵੀਰ ਨੂੰ ਸਤਿਕਾਲ ਜੀ ਬਈ ਸਾਰਿਆਂ ਨੂੰ। ਮੈਂ ਅੱਜ ਉਸਤਾਦ ਇਕੱਠੇ ਹੋ ਗਏ ਸਾਰੇ ਮੇਰੇ। ਸਤਿਕਾਲ ਜੀ ਆਹ ਉਧਰ ਉਸਤਾਦ ਉਸਤਾਦ ਪਰ ਉਸਤਾਦ ਆ ਹਾਂ ਅੱਛਾ ਦੇਖਤਾ ਗੰਨਾ ਬਹੁਤ ਵਧੀਆ ਕਟਾਈ ਤੇਰੀ ਐ ਟਾਈਮ ਸਿਰ ਹੋ ਗਈ ਹੁਣ ਹੋ ਗਈ ਹਾਂ ਲੱਗਣੇ ਹੁਣ 5-4 ਦਿਨ ਦਾ ਰਾੜਾ ਲੱਗਣ ਦੀ ਇਹਨੂੰ ਠੀਕ ਆ ਰਾੜ ਦੇ ਬਾਅਦ ਰਾੜ ਦੇ ਪੈਣਾ ਦੇਖੀ ਪਾਣੀ ਦਾ ਮਾ ਹਾਂ ਰੜ ਲੈਂਦੇ ਥਲੇ ਨੂੰ ਠੀਕ ਆ ਫੇਰ ਪਾਣੀ ਛੱਡੀ ਵੀ ਪਾਣੀ ਕੱਖ ਕੁੱਖ ਐ ਸੁੱਕ ਲਿਆ ਐ ਸੁੱਕ ਲੂਗਾ ਅੱਖਾਂ ਹਾਂਜੀ ਆ ਠੀਕ ਆ ਹਾਂ ਤੂੰ ਮੜੀ ਕੋਈ ਡੂੰਗੀ ਮਾਰੋ ਤਾਂ ਨਾ ਦੁੰਗੀ ਕਾ ਜੋਰ ਬਹੁਤ ਲੱਗਦਾ ਮੈਂ ਚਲਾ ਕੇ ਗਿਆ ਵੇਲੇ ਉਰੇ ਮੇਰੀ ਗੱਲ ਸੁਣ ਲੈ ਕੱਤਕੀ ਗੰਨੇ ਦਾ ਫਰਕ ਹੁੰਦਾ ਕੱਤਕੀ ਗੰਨੇ ਜਿਹਦਾ ਸਰੋਂ ਦਾ ਹੁੰਦਾ ਹੈ ਬਹੁਤ ਔਖੀ ਗੋਲੀ ਚੱਲਦੀ ਹੈ ਹਾਂ ਇਹ ਵੀ ਕਿਹੜਾ ਹੁੰਦਾ ਇਹ ਕਿਹੜਾ ਹੋ ਜਾਂਦਾ ਹਲਾ ਮੈਂ ਤਾਂ ਕਹਿੰਦਾ ਸਾਹਿਬ ਜੋ ਤਾਂ ਇੱਧਰ ਇੱਧਰ ਵਾਲਾ ਕੜਾ ਲਾ ਕਿਹੜਾ ਕੜਾ ਇਹ ਆ ਡਲਾ ਯਾਰ ਐਂ ਟੀਮ ਉੱਠਦੀ ਜਾ ਦੇਖ ਲੈ ਕਿਹੜਾ ਕੜਾ ਹੁਣ ਸਾਰੇ ਗੁੱਡੇ ਹੁੰਦੇ ਪਤਾ ਵੀ ਆ ਨਾ ਨਾ ਆ ਇੱਥੇ ਤੱਕ ਗੁੱਡੇ ਆ ਵੀ ਆਹੀ ਕਿਹੜਾ ਗੁੱਡੋ ਪਾਣੀ ਲਾ ਲੈ ਇੱਥੇ ਤੇ ਲੱਗੇ ਆ ਕਿਉਂ ਪਾਣੀ ਤਾਂ ਯਾਰ ਦਿੰਦੇ ਹੁਣ ਲਾਇਆ ਜੇ ਲੈ ਆ ਦੇ ਲੈ ਕੇ ਉਹ ਗਿੱਲਾ ਹੁੰਦਾ ਖੇਤ ਇਹ ਗਿੱਲਾ ਹੁੰਦਾ ਖੇਤ ਓਏ ਉਹਦੇ ਕਰਕੇ ਦਿੰਦੇ ਪਲਟਾਵੇਂ ਬੱਜੇ ਵੇ ਨਾ ਇਹ ਐਉਂ ਡਲੇ ਜੇ ਬਣੀ ਜਾਂਦੇ ਆ ਜੜ ਨੂੰ ਹਵਾ ਲੱਗ ਜਾਣੀ ਹੁਣ ਇਹਨੇ ਸੁੱਕ ਜਾਣਾ ਮਿੱਟੀ ਨਾਲ ਗੰਨਾ ਵਧੀਆ ਜੰਮਿਆ ਵਜਾ ਚ ਛਿੱਟੀਆਂ ਵੀ ਚੱਲ ਪਈਆਂ ਵਧੀਆ ਪਾਣੀ ਦੇ ਉਧਰ ਜਮਾ ਹੀ ਨੀ ਤਾ ਚਾਚੇ ਮੇਰੀ ਗੱਲ ਸੁਣ ਚਾਚੇ ਮੈਂ ਉਦਣ ਤੁਹਾਨੂੰ ਦੇਖਿਆ ਪਾਉਂਦਿਆਂ ਨੂੰ ਜਿਹੜਾ ਤੁਸੀਂ ਨੀ ਪਾਉਂਦੇ ਟਾਈਮ ਉਹ ਸੁਣ ਤਾ ਚਾਚਾ ਜੀ ਖੜਾ ਮਾੜੀ ਜੀ ਮੈਂ ਤਾਂ ਮੁੱਠੀ ਖਲਵਾਤੀ ਜਦ ਤੀ ਦੋ ਬੋਰੀਆਂ ਦੋ ਝੋਲੀਆਂ ਫਾਲਤੂ ਪੈ ਗਈਆਂ ਬਹੁਤ ਹੀ ਫਰਕ ਪਾ ਤਾ ਪਹਿਲਾਂ ਐਨ ਸਹੀ ਤਾ ਚੱਲ ਪੈਦਾ ਸਹੀ ਖਿੱਚ ਗਿਆ ਗੇਰਨਾ ਹੀ ਨਾ ਨਾ ਡੇਢ ਥੱਲੇ ਹੀ ਚੱਲੂ ਦੋ ਏ ਚੱਲਣ ਦੇ ਤੂੰ ਦੋ ਡਾਏ ਦੇ ਦੋ ਇੱਕ ਯੂਰੀਏ ਦਾ ਪਹਿਲਾਂ ਇੰਨੇ ਡੇਢ ਯੂਰੀਏ ਦਾ ਦੇ ਡਾਏ ਦਾ ਪਾ ਲਿਆ ਦੋ ਯੂਰੀ ਹੁਣ ਡਾਏ ਸਮਾਨ ਪਾ ਦੇ ਦੇ ਚ ਫਟੇਰਾ ਪੂਰਾ ਗੈਲ ਪਾ ਦੀ ਹੁਣ ਜਿਹੜੀ ਪਾਉਣੀ ਹੁਣ ਫਟੇਰਾ ਪਾ ਦੀ ਬਾ ਫਟੇਰਾ ਹੀ ਪਾਉਣੀ ਕੱਲੀ ਹਾਂ ਆਹੋ ਫਟੇਰਾ ਦੇ 4 ਪੈਕਟ ਪਾ ਲਈ ਡੇਢ ਕਿੱਲਾ ਏ ਹਾਂ 4 ਪੈਕਟ ਪਾ ਲਈ ਕਿੱਲੇ ਦੇ 2 ਪੈਂਦੇ ਆ ਹਾਂ ਕਿੱਲੇ 2 ਪੈਂਦੇ ਬਾਈ ਦੇ ਬਾਅਦ ਕੱਖੇ ਨਹੀਂ ਹੋਣਾ ਇਹਦੇ ਚ ਹੁਣ ਤਾਂ ਬਾ ਕੱਖਾਂ ਕਰਕੇ ਜਾ ਇਹ ਸੁੱਕ ਲੈਣ ਦੀ ਬਸ ਨੇ ਪਾਣੀ ਲਾਏ ਤੇ ਬਾਅਦ ਪਾਵਾਂ ਕਿ ਲਾ ਕੇ ਪਹਿਲਾਂ ਗੇਰਨਾ ਗਿੱਲੇ ਮਾ ਪਾਈ ਗਿੱਲੇ ਮਾ ਪਾਈ ਸੁੱਕੇ ਮਾ ਨਾ ਪਾਈ ਪਹਿਲਾਂ ਗੇਰਦੀ ਚ ਇਹ ਪਾਣੀ ਲਾ ਦੀ ਉੱਪਰ ਨਾ ਨੂੰ ਬਾਅਦ ਮਾ ਗੇਰਦੀ ਯਾਰ ਤਾਂ ਬਾਅਦ ਚੋ ਗੇਰ ਲੂੰਗੇ ਹੋਰ ਕਰੀ ਤੂੰ ਮੈਂ ਜਿਹੜੇ ਕੰਮ ਤੈਨੂੰ ਕਹਿੰਦਾ ਹਾਂ ਇਹਨੂੰ ਪਾਣੀ ਲਾਤਾ ਅੱਜ ਹਾਂ ਠੀਕ ਆ ਦੂਏ ਦਿਨ ਪੈਰ ਤੀਏ ਦਿਨ ਪੈਰ ਖੜਨ ਲੱਜ ਜਾਣਾ ਗੇਰ ਕੇ ਇੱਕ ਵਾਰ ਫੇਰ ਭਰਦੀ ਬਸ ਗੰਨੇ ਆਪਣੇ ਵੀ ਸਵੇਰ ਨੂੰ ਪੰਪ ਚੱਕ ਕੇ ਡਬਲ ਪਾਣੀ ਹੋ ਜਵੇ ਪਰ ਭਰਤਾ ਮੈਂ ਹੋ ਗੰਨਾ ਕਿਹੜਾ ਪਾਣੀ ਨਾਲ ਕਰ ਲਾ ਵੀ ਦੋਵੇਂ ਭਰਤੇ ਮੈਂ ਤਾਂ ਫੇਰ ਦੁਆਰੇ ਦੁਆਰਾ ਤਿੰਨੇ ਭਰ ਕੇ ਸਮਝ ਲਾ ਉਹ ਬਿੱਗਾ ਵੀ ਬਿੱਗੇ ਉਹ ਇਧਰਲਾ ਸਾਰੀ ਪੱਟ ਭਰ ਗਈ ਚੱਲੀ ਚੱਲੀ ਵਾਲੀ ਦੀ ਗੱਲ ਕਰਦਾ ਮੈਂ ਪੁੱਛਣਾ ਕਿਤੇ ਰੋਕ ਪਾ ਪੈਰ ਕੱਢੂ ਗੱਲ ਤਾਂ ਕੱਲ ਪਾਣੀ ਖੜਾ ਕਿਉਂ ਪਰਸੋਂ ਨੂੰ ਸਵੇਰੇ ਪੰਪ ਚੱਕ ਲਾ ਸਵੇਰੀ ਦਵਾਈ ਜਾਂਦੀ ਅੱਜ ਕੱਖ ਟੱਚ ਜਿਹੜੀ ਕਰਨੀ ਹੈ ਤੁਸੀਂ ਇੰਜਨ ਕਿਆ ਕਰਿਆ ਹੁਣ ਕਰਤੀ ਫੀਟਿੰਗ ਉੱਥੇ ਪੈਪ ਦੀ ਪੱਕੀ ਹੋ ਗਈ ਪੱਕੀ ਹੋ ਕਰੀ ਆ ਬਾਕੀ ਵੀ ਲੱਗਦਾ ਪਾਣੀ ਹਾਂ ਮੈਂ ਉੱਥੇ ਤੇ ਪੈਪ ਪੈ ਜਾਣਾ ਕਾਲੇ ਦੇ ਗੁੰਜੇ ਚੋਂ ਕਿੰਨਾ ਹੈਗਾ ਐਡਾ ਗਿਆਰਾ ਹੈ ਥੋੜਾ ਜਿਹਾ ਹਾਂ ਅੱਧੇ ਕਿੱਲੇ ਲੋਟ ਆ ਨਾ ਉੱਥੇ ਤੇ ਫਿਰ ਮੈਂ ਕਹਿੰਦਾ ਅਗਲਾ ਪਾਣੀ ਉਹਦਾ ਹੀ ਲਾਈਏ ਟੋਬੇ ਦਾ ਹੀ ਹੁਣ ਆਹੋ ਕੱਖ ਸੁੱਕੇ ਤੇ ਉਹਦਾ ਹੀ ਪਾਣੀ ਹਾਂ ਟੋਬੇ ਵਾਲਾ ਹੀ ਲਾਵਾਂ ਟੋਬੇ ਵਾਲਾ ਪਾਣੀ ਸਾਲਾ ਨੇਰੀ ਠਾ ਇੱਕ ਵਾਰ ਡਾਇਰਾ ਕੰਮ ਕਰਨਾ ਉਹਨੇ ਇੱਕ ਮੇਰੇ ਕੰਨੇ ਨੂੰ ਬੂਟਿਆਂ 'ਚ ਧੂੜ ਕੱਢਤੀ ਸੀ ਪੁੱਛ ਲੈ ਨਾਲੇ ਬੂਟੇ ਵਧੀਆ ਜਾਂਦੇ ਲਾਉਣਾ ਇੱਕੇ ਆ ਪਾਣੀ ਉਹ ਜ਼ਿਆਦਾ ਨਹੀਂ ਲਾਉਣਾ ਜ਼ਿਆਦਾ ਖਰਾਬ ਕਰਦਾ ਫਿਰ ਬੂਟੇ ਨੂੰ ਵੀ ਇੱਕੇ ਪਾਣੀ ਹਾਂ ਜ਼ਿਆਦਾ ਵਾਲੇ ਮੇਰੇ ਵੀ ਦੋ ਪਾਣੀ ਲਾਏ ਤੇ ਹਾਂ ਦੋ ਇੱਕ ਦੋ ਬਹੁਤ ਆ ਵੱਡੂਦੀ ਦੀ ਜਿਹੜੇ ਹੁਣ ਐਤਕੀ ਵੀ ਦੋ ਪਾਣੀ 88 ਨੂੰ ਵੀ ਪਰਲੇ ਨੂੰ ਵੀ ਲਾ ਲਿਆ ਤੇ ਮੈਂ ਦੋ ਮੈਂ ਧਰਤੀ ਕਾਲੀ ਕਰ ਦਿੰਦਾ ਜਮੀ
पटन लग गए खासे विच नूं चल वधिया जोर मार लवे क्या हो गया खेत गब्बे ते मक्की खड़ी है जिहड़ी हां अपने डंगरा जोगी रखी है हां ते अंदर मैं कहना 3 क्विंटल मक्की जन्नी घेरा वड्डे वे बल्ले बचाले ते शाम नूं हुंदा काम शाम दा ए पही ते अंदर होके 15-20 फुट नेरे होए दा काम हुंदा ਨੇਰੇ ਹੋਏਦਾ ਫੇਰ ਵੀ ਕਿਤੇ ਯਾਰ ਹਰਾਮ ਦੇ ਕੰਮ ਕੰਮ ਵਰ ਤੇ ਆਉਂਦਾ ਹੁੰਦਾ ਕਹਿੰਦਾ ਹੁਣ ਨੇਰਾ ਹੋ ਗਿਆ ਬਈ ਇੱਥੇ ਤੇ ਵੜ ਲਿਆ ਵਿੱਚ ਜੇ ਵੜ ਕੇ ਇੱਕ ਵਾਰੀ ਫੇਰ ਵੀ ਯਾਰ ਬਾਹਰਲੇ ਮੁਲਕ ਤੋਂ ਇੱਥੇ ਦੇ ਚੋਰ ਆ ਚੋਰ ਤਾਂ ਆ ਮਾਲਾ ਭੈਣੀ ਦੇ ਜੁੜੇ ਇੱਥੇ ਤੇ ਨਾ ਚੱਲ ਚੋਰ ਤਾਂ ਛੱਡ ਤੂੰ ਐਂ ਕਹਿ ਵੀ ਤੂੰ ਹੋਰ ਬਚਾਓ ਇੱਥੇ ਚੋਰੀ ਤੇ ਆਪਣੇ ਇੱਧਰ ਬਚਾਓ ਕਿੱਥੇ ਆ ਕਿੰਨੀਆਂ ਨਾਲਾਂ ਖੁੱਲੀਆਂ ਉਹ ਇੱਧਰ ਆਪਣੇ ਵਾਲੀ ਸਾਈਡ ਨੂੰ ਇੱਧਰ ਨੂੰ ਬਚਾਓ ਆ ਜੇ ਘੁੰਮ ਫਿਰੇ ਹੋਈ ਜਾਂਦਾ ਆਪਣੇ ਏਰੀਏ ਦੇ ਘੁੰਮੀ ਜਾਂਦੇ ਸਾਰੀ ਰਾਤ ਨੂੰ ਇੱਕ ਹੁਣ ਜਾਂ ਪਾਣੀ ਪੂਣੀ ਲੱਗਣ ਲੱਗ ਗਏ ਸਾਰੇ ਰਾਤ ਤੂੰ ਆਏ ਅੱਧੇ ਵੀ ਚਾਹੇ ਰਾਤ ਦੀ ਵਾਰੀ ਆ ਚਾਹੇ ਦਿਨ ਦੀ ਵਾਰੀ ਕੋਈ ਹੈਗਾ ਘਰ ਜਿੰਦਰ ਬੈਠਾ ਬਾਈ ਜਦ ਲੈਟ ਆ ਗਈ ਜਦੇ ਭੱਜਣਾ ਪੈਂਦਾ ਕਿ ਸਾਡੇ ਆਟੋਮੈਟਿਕ ਖਰਾਬ ਆ ਹੁਣ ਕਹਿੰਦੇ ਤਾਂ ਨਵੇਂ ਲਵਾਉਂਗੇ ਸਾਡੇ ਖਰਾਬ ਹੈ ਆਟੋਮੈਟਿਕ ਜਾਣਾ ਹੀ ਪੈਂਦਾ ਹੈ ਆਹੋ ਉਹ ਵੀ ਉਹ ਬੈਠ ਕੇ ਲਾਉਣੇ ਵਾਲਾ ਕੰਮ ਹੈ ਹੁਣ ਆ ਕਿੰਨੇ ਨੇ ਪਾਣੀ ਲਾਇਆ ਕੋਲੇ ਲੱਗਿਆ ਖੜ ਕੇ ਖੌੜਾ ਵੀ ਨਹੀਂ ਚੱਲਦਾ ਆਟੋਮੈਟਿਕ ਨਹੀਂ ਚੱਲਦੇ ਸਾਡੇ ਮੇਰੇ ਵੀ ਸਾਰੇ ਚੱਲਦੇ थले ढोलकी फिटिंग करा दें दो घंटे गंदे पानी ना खोल देना पैंदा है ओ चक लिया ओ बंद कर दे चारदे स्टार्ट ओदा फिर पानी चकमा ही उनदा ओ की जाए जे पानी खड़ा उने सूटा मार के जे चढ़ा देगा ना और चलो फिर चाची ने कल लाना है चाची ने कल लाना काले चाची ने काले चाची लगे पता करा ना पानी कहना पानी पानी चला देना बस ठीक है काले चाची ने लाना चार पांच दिन तक फिर मैं ला लूंगा हूं कसर नी कोई भी छी सारी करात दी इंजन चो दिन पानी निकलता इंजन चो पानी इंजन पानी इंजन च पानी जांदा कूल ओदे वाला जेड़ा एयर सिलेंडर वाला कूलेंट वाला हां ओ इंजन च जांदा पानी विच घूमदा सारे दे हां अच्छा ओ तां ही गर्म तारी च दा पे आ हां आई हाथ लग मैं कह ले जिन्ना पानी टक्का कड्या ओने जिथे रेस वाला पंप आ ओदे च नु पानी पाया है इंजन कोनो आया मारी मड़ी मणी मोटी जड़बल जे जड़बल जार पई थी विच नवा दुबारा बहुत हां कूलेंट क्या सारा सफाई कराते 5000 रुपया बिल बने चल पैसे का भला लगनी है चल ऐ तसल्ली वाला काम हो गया बेल्ट कराता चलो ਜਿਹੜਾ ਥੱਲੇ ਇੰਜਣ ਉਂਜਣ ਦਾ ਮੇਨ ਕੰਮ ਉਹ ਹੋ ਗਿਆ ਜਦੇ ਦੱਸਦਾ ਜਿਵੇਂ ਕਾਲੇ ਵਾਲਾ ਦੱਸਦਾ ਟ੍ਰਾਂਸਫਰ ਬੋਲਦਾ ਡਿਸਟ੍ਰੀਬਿਊਟਰ ਨੂੰ ਆਹੋ ਉਹ ਤਾਂ ਫਿਰ ਹੈ ਹੀ ਆ ਪ੍ਰੈਸ਼ਰ ਨਹੀਂ ਪਰ ਉਹ ਇੰਨਾ ਕੁ ਧਿਆਨ ਰੱਖਿਓ ਪੈਪਾਂ ਦਾ ਧਿਆਨ ਰੱਖਿਓ ਪੈਪ ਨਾ ਪਾੜ ਲਿਓ ਚਾਚੇ ਹਾਂਜੀ ਹਾਂਜੀ ਹੱਥ ਨਹੀਂ ਲਾਉਂਦੇ ਹੈਗੇ ਤੇ ਬਾਕੀ ਬਈ ਚੱਲਦੇ ਆ ਹੁਣ ਘਰ ਨੂੰ ਤੇ ਮਿਲਦੇ ਆ ਜਾ ਕੇ ਹੀਰੇ ਨੂੰ ਲਾਉਂਦੇ ਆ ਤੁਹਾਨੂੰ ਤੇ ਉਹਨੂੰ ਵੀ ਜਾ ਕੇ ਦਾਣਾ ਦੂਣਾ ਪਾਉਂਦੇ ਆ ਬਾਕੀ ਮੈਂ ਅੱਛੇ ਵੀਰ ਗਏ ਵੇ ਅੱਜ ਸਰਵਰ ਕਰਾਉਣ ਉੱਥੇ ਟਾਈਮ ਲੱਗ ਗਿਆ ਬਾ ਹੁਣੀ ਆਏ ਤੇ ਇੱਧਰ ਗੜਾਈ ਨੇ ਲੱਗੇ ਵੇ ਤੇ ਬੰਦੇ ਤੇ ਫਿਰ ਸੱਚ ਨਹੀਂ ਕਹਿੰਦਾ ਚੱਲ ਗੇੜਾ ਮਾਰ ਕੇ ਆਉਂਦੇ ਕੰਨੇ ਕੋਲ ਵੀ ਦੇਖਦੇ ਕਿਵੇਂ ਆ ਕੰਨਾ ਬਾਈ ਵਧੀਆ ਪੂਰਾ ਆਪਣਾ
ਤੇ ਬਾਕੀ ਛੁੱਟੀਆਂ ਵਧੀਆ ਚੱਲ ਪਈਆਂ ਤੇ ਹੁਣ ਚੱਲਦੇ ਆ ਬਾਕੀ ਘਰ ਨੂੰ ਘਰ ਆ ਗਏ ਆਪਾਂ ਤੇ ਜਿਹਨੂੰ ਹੁਣ ਇੱਧਰ ਬੰਨਣ ਲੱਗ ਪੱਖੇ ਥੱਲੇ ਕਿਉਂਕਿ ਮੱਛਰ ਬਹੁਤ ਹੋ ਗਏ ਇੱਕ ਗਰਮੀ ਆ ਥੋੜ੍ਹੀ ਇਹ ਕਰਕੇ ਇੱਕ ਇੱਧਰ ਪਛਾੜੀ ਲਾ ਦਿੰਦੇ ਆਪਾਂ ਤਾਂ ਕਰਕੇ ਹੁਣ ਇੱਧਰ ਬੰਨਣਾ ਸ਼ੁਰੂ ਕਰਤਾ ਕਰੇ ਅੱਜ ਤੇ ਹੀ ਜਿਹੜਾ ਹੈ ਉੱਧਰ ਮੱਛਰ ਕੋਈ ਜ਼ਿਆਦਾ ਹੀ ਹੋ ਗਿਆ ਹੁਣ ਬਾਕੀ ਉੱਥੇ ਸਫਾਈ ਵੀ ਨਹੀਂ ਹੋਈ ਵੀ ਇਹਦੇ ਕਮਰੇ 'ਚ ਸਵੇਰੇ ਸਫਾਈ ਸਫੂਈ ਵੀ ਕਰ ਦੂੰਗੇ ਨਾਲ ਇੱਧਰ ਤਾਂ ਕਰਕੇ ਹੁਣ ਇੱਧਰ ਲੈ ਕੇ ਆਉਂਦਾ ਬੰਨਣ ਅਤੇ ਕੰਨਾਂ ਦੀ ਬਾਈ ਆਪਾਂ ਸਫਾਈ ਕਰਤੀ ਸੀ ਉਹਦੇ ਬਾਰੇ ਕੰਨ ਐਨ ਕਰਤੇ ਤੇ ਆਪਣੇ ਰਿਮੂਵ ਵਾਲੇ ਤੇ ਸਾਰੇ ਉਹਨੇ ਕੰਨਾਂ ਸਾਨੂੰ ਬਹੁਤ ਸੋਹਣੇ ਲੱਗਦੇ ਆ ਜਦੋਂ ਕੰਨ ਜੋੜਦਾ ਅਤੇ ਪਹਿਲਾਂ ਤਾਂ ਵਾਲਾਂ ਜਿਹੇ ਕਰਕੇ ਵਧੀਆ ਨਹੀਂ ਲੱਗਦਾ ਉਹਦਾ ਉੱਖਣੇ ਵਾਲ ਜਿਹੇ ਚਮਕੀ ਜਾਂਦੇ ਅਤੇ ਉੱਖਣੇ ਕੰਨ ਜਿਹੇ ਅਤੇ ਬਾਕੀ ਉਹ ਮੁਰਲੇ ਵਾਲ ਵੀ ਹੈ ਅਤੇ ਉਹਦੇ ਕਰਕੇ ਫਿਰ ਬਾਕੀ ਪੂੰਛ ਥੋੜ੍ਹੀ ਹਲਕੀ ਕਰਨੀ ਉਹਦੀ ਪੂੰਛ ਬਹੁਤ ਭਾਰੀ ਹੋਈ ਗਈ ਆ ਇਹ ਹਲਕੀ ਕਰਨੀ ਥੋੜ੍ਹੀ ਥੋੜ੍ਹੀ ਜ਼ਿਆਦਾ ਨਹੀਂ ਥੋੜ੍ਹੀ ਥੋੜ੍ਹੀ ਵਿੱਚ ਵਿੱਚੋਂ ਹਲਕੀ ਕਰਨੀ ਪੈਣੀ ਹੈ ਉਹ ਜ਼ਿਆਦਾ ਹੀ ਭਾਰੀ ਹੈ ਥੱਲੇ ਵਾਲੀ ਸਾਈਡ ਤੋਂ ਰੱਖਣੇ ਵੀ ਹੈਗੇ ਲੰਬੇ ਉੱਕਣੇ ਰਹਿਣ ਦੇਣੇ ਕਿਉਂਕਿ ਫਿਰ ਮੱਛਰ ਮੁੱਛਰ ਹਟਾਉਣ ਨੂੰ ਆਸਾਨੀ ਰਹਿੰਦੀ ਆ ਪੂੰਛ ਮਾਰੀ ਜਾਂਦਾ ਫਿਰ ਬਾਕੀ ਪੈਰਾਂ ਵਾਲਾ ਬੁਲਾ ਲਿਆ ਆਪਾਂ ਨੇ ਐਤਵਾਰ ਨੂੰ ਆ ਕੇ ਬਣਾ ਕੇ ਜਾਊਂਗਾ ਮੁਰਲੀ ਸਾਈਡ 'ਤੇ ਖਾਸੇ ਵਧੇ ਹੋਏ ਪੈਰ ਆਹ ਸਾਰੀ ਚੀਜ਼ ਕੱਟੋਣੀ ਆ ਅਤੇ ਪੈਰਾਂ ਦੇ ਵਿੱਚੋਂ ਵੀ ਸਫਾਈ ਸਫੂਈ ਕਰਾਉਣੀ 13 ਤਰੀਕ ਨੂੰ ਤਾਂ ਹੀ ਲੈ ਕੇ ਜਾਣਾ ਆਪਾਂ ਨੇ ਪੈਰ ਪੂਰਾ ਸਵਾਰ ਕੇ ਬਾਕੀ ਬਈ ਅੱਜ ਦਾ ਵਲੌਗ ਇੰਨਾ ਗਿਆ ਮਿਲਦਾ ਕਿਸੇ ਹੋਰ ਵਲੌਗ 'ਚ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।